ਦੋ ਦਿਨ ਪਹਿਲਾਂ 26 ਵਰਿਆਂ ਬਾਅਦ 6 ਸਿੱਖਾਂ ਦੇ ਕਾਤਲ ਜਿਨ੍ਹਾਂ ਪੁਲਿਸ ਵਾਲਿਆਂ ਨੂੰ ਅਦਾਲਤ ਨੇ ਸਜ਼ਾ ਸੁਣਾਈ ਹੈ ਉਹਨਾਂ ਵਿੱਚੋਂ ਇੱਕ ਹੈ ਇਹ ਇੰਸਪੈਕਟਰ ਸੂਬਾ ਸਿਉਂ। ਬੀਤੀ ਕੱਲ੍ਹ ਸਿੱਖ ਸੰਘਰਸ਼ ਦੇ ਯੋਧੇ ਭਾਈ ਨਰੈਣ ਸਿੰਘ ਚੌੜਾ ਨੇ ਆਪਣਾ ਸਾਂਝਾ ਪੰਜਾਬ ਟੀਵੀ ਦੇ ਇੱਕ ਪ੍ਰੋਗਰਾਮ ਦੌਰਾਨ ਦੱਸਿਆ ਕਿ ਬਾਬਾ ਚਰਨ ਸਿੰਘ ਅਤੇ ਹੋਰ ਕਿੰਨੇ ਹੀ ਸਿੱਖਾਂ ਦਾ ਕਾਤਲ ਇਹ ਸੂਬਾ ਸਿਉਂ। ਉਹਨਾਂ ਵੇਲਿਆਂ ਵਿੱਚ ਕਿਹਾ ਕਰਦਾ ਸੀ ਕਿ ਸਿੱਖਾਂ ਨੂੰ ਮੈਂ ਐਸਾ ਸਬਕ ਸਿਖਾਵਾਂਗਾ ਕਿ ਉਹ ਸਰਹੱਦ ਦੇ ਸੂਬੇ ਨੂੰ ਭੁੱਲ ਜਾਣਗੇ ਅਤੇ ਸੂਬਾ ਸਿਉਂ ਸਰਹੱਦ ਨੂੰ ਚੇਤੇ ਰੱਖਣਗੇ। ਜਰਾ ਸੁਣਿਓ ਭਾਈ ਚੌੜਾ ਦੀ ਜ਼ੁਬਾਨੀ ਇਸ ਬੇਰਹਿਮ ਇੰਸਪੈਕਟਰ ਦੀ ਕਰਤੂਤ। ਵੇਖੋ ਇਹ ਕਹਿੰਦਾ ਜੀ ਉਸ ਸਮੇਂ ਕਿ ਸੂਬਾ ਸਰਹੱਦ ਜਿਹੜੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ 7-9 ਸਾਲ ਦੀ ਉਮਰ ਦੇ ਸਾਹਿਬਜ਼ਾਦਿਆਂ ਨੂੰ ਦਸ਼ਮੇਸ਼ ਪਿਤਾਜ਼ਿਆਂ ਨੂੰ ਸ਼ਹੀਦ ਕੀਤਾ ਸੀ ਨੀਹਾਂ ਵਿੱਚ ਚਿਣ ਕੇ ਆਉਂਦਾ ਸੀ ਕਿ ਮੈਂ ਉਹਦਾ ਵਾਰਸ ਹਾਂ। ਜਿਵੇਂ ਉਹਨੇ ਕਰੂਅਲਟੀ ਕੀਤੀ ਸੀ ਇਸ ਤਰ੍ਹਾਂ ਇਹ ਫੜ ਲੈਂਦਾ ਸੀ, ਫੜ ਤੋਂ ਬਾਅਦ ਇਸ ਤਰ੍ਹਾਂ ਕੋਹ ਕੋਹ ਕੇ ਮਾਰਦਾ ਸੀ। ਇਹਦੇ ਤਰੀਕੇ ਬੜੇ ਕੋਹਣ ਦੇ ਬੜੇ ਤਰੀਕੇ ਸੀ, ਤਰੀਕ ਚੋਂ ਸਿੱਖਾਂ ਲੰਘਾ ਦੇਣੀਆਂ, ਜਖਮਾਂ ਦੇ ਉੱਤੇ ਲੂਣ ਤੇ ਮਿਰਚਾਂ ਪਾਉਣੀਆਂ ਤੇ ਟੁੱਕ ਟੁੱਕ ਕੇ ਮਾਰਨਾ, ਪਹਿਲਾਂ ਹੱਥ ਵੱਧਤਾ ਉਂਗਲਾਂ ਵੱਧਦੀਆਂ, ਬੰਦ ਬੰਦ ਇਹ ਕੱਟਣ ਦੇ ਵਿੱਚ ਇਹ ਮਸ਼ਹੂਰ ਸੀ। ਇਹਨੇ ਜਿੰਨੇ ਵੀ ਸਿੰਘਾਂ ਨੂੰ ਸ਼ਹੀਦ ਕੀਤਾ ਬੜੀ ਕਰੂਅਲਟੀ ਦੇ ਨਾਲ ਸ਼ਹੀਦ ਕੀਤਾ।